ਇੱਕ ਤਾਂ ਹੁਣ ਉਹ ਪਿਸਤੌਲ ਦਾ ਮੋਹ ਕਰਨੋਂ ਹਟ ਗਿਆ ਸੀ। ਪਹਿਲਾਂ ਪਿਸਤੌਲ ਦਾ ਬਹੁਤ ਮੋਹ ਕਰਦਾ ਸੀ। ਸਭ ਕੋਲ ਹੀ ਰਹਾ। ਪਹਿਲਾਂ ਉਹਨੇ ਬੈਠੇ ਨੇ ਹੁਣ ਜਾਣੀ ਉਹ ਆਉਂਦਾ ਸੀ ਤਾਂ ਉਹਨੇ ਪਿਸਤੌਲ ਨੂੰ ਪਹਿਲਾਂ ਐ ਸਿੱਟ ਦੇਣਾ ਪਾਸੇ ਤੇ ਅੱਗੇ ਉਹ 10 ਸਕਿੰਟ ਦਾ ਵਸਾਹ ਨਹੀਂ ਕਰਦਾ ਸੀ। ਉਹਨੇ ਉਹ ਪਿਸਤੌਲ ਜਾ ਉਹਦੇ ਬੈਠੇ ਬੈਠੇ ਨੇ ਉਹ ਪਿਆ ਸਿੱਟਿਆ ਪਿਆ ਸੀ। ਪਹਿਲਾਂ ਮੈਂ ਉਵੇਂ ਹੀ ਪਿਆ ਸੀ, ਚੱਕ ਕੇ ਉਹਨੇ ਪਿਸਤੌਲ ਜਾ ਉਹਨੂੰ ਐਂ ਹਿਲਾ ਹਲੂ ਕੇ ਜੇ ਤੇ ਮੇਰੇ ਵੱਲ ਕਰਤਾ ਏ। ਚਲ ਮੈਂ ਬੈਠਾ ਰਿਹਾ, ਪਿਆ ਸੀ, ਮੈਂ ਪਿਆ ਰਿਹਾ। ਮੈਨੂੰ ਕਹਿੰਦਾ ਤੂੰ ਡਰਿਆ ਨਹੀਂ ਮੋਟੇ ਹੋਏ? ਮੈਂ ਕਿਹਾ ਮੈਂ ਕੀ ਤੇਥੋਂ ਕੀ ਡਰਨਾ ਦਾ। ਕਹਿੰਦਾ ਯਾਰ ਤੈਨੂੰ ਲੱਗਦਾ ਦੱਸ ਮੈਂ ਕਿਸੇ ਦਾ ਮਾੜਾ ਕੀਤਾ? ਮੈਂ ਕਿਹਾ ਨਹੀਂ, ਤੂੰ ਗੱਲ ਤਾਂ ਦੱਸ ਕੀ ਹੈ। ਮੈਂ ਉਹਦੇ ਉੱਠ ਕੇ ਕੋਲੇ ਹੋ ਗਿਆ। ਮੈਂ ਕਿਹਾ ਤੂੰ ਮੈਨੂੰ ਗੱਲ ਦੱਸ ਦੇ ਕੀ ਹੈ। ਕਹਿੰਦਾ ਯਾਰ ਉਹੀ ਕੋਈ ਮਾਰ ਦੂ ਤਾਂ ਮਾਰ ਦੇ, ਆਪਾਂ ਕਿਸੇ ਦਾ ਮਾੜਾ ਤਾਂ ਕੀਤਾ।